develop a romantic relationship with somebody at a lower position, right? But ਉਸ ਚੀਜ਼ 'ਚ you should always be careful and make sure ਕਿ you always have some evidence of their consent. ਕਿ ਕੁਝ ਲੈਂਡਲੌਰਡਸ ਦੇ ਵੱਲੋਂ ਜਿਹੜੀਆਂ ਸਪੈਸ਼ਲੀ ਲੜਕੀਆਂ ਨੇ, ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਨੂੰ ਸੈਕਸ਼ੂਅਲ ਅਬਿਊਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ. Police generally lay charges based on the testimony of the one person. ਕਿਉਂਕਿ ਉਹਨਾਂ ਲਈ ਉਹ ਇਨਫ ਸਬੂਤ ਹੁੰਦਾ ਆ ਚਾਰजेस ਲੈ ਕਰਨ ਲਈ. ਤਾਂ ਕਿ ਇਹਦੇ ਵਿੱਚ ਸਾਹਮਣੇ ਵਾਲਾ ਪਰਸਨ ਜੇਕਰ ਸੈਕਸ਼ੂਅਲ ਫੇਵਰ ਲੈਂਦਾ ਆ ਤਾਂ ਕਿ ਉਹ ਕਿਸੇ ਤਰੀਕੇ ਦੇ ਕ੍ਰਾਈਮ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰ ਰਿਹਾ ਵਾ? Potentially, yes. 2019, we convicted somebody in Toronto, ਇੱਕ ਇਹੋ ਜਿਹਾ ਲੈਂਡਲੋਰਡ ਜੋ ਇੱਦਾਂ ਦੀ ਪ੍ਰੈਕਟਿਸ 'ਚ ਇੰਗੇਜ ਕਰ ਰਿਹਾ ਸੀਗਾ. ਸੋ ਕੀ ਕਿਸੇ ਨੂੰ ਸੈਕਸ਼ੂਅਲ ਫੇਵਰ ਦੀ ਗੱਲ ਕਰਨੀ, ਇਹਦੇ ਬਾਰੇ ਪੁੱਛਣਾ ਕਿ ਇਹ ਕੈਨੇਡਾ ਵਿੱਚ ਇੱਕ ਕ੍ਰਾਈਮ ਹੈ? ਜਿੱਥੇ ਕੰਸੈਂਟ ਨਹੀਂ ਹੈਗੀ, that's not prostitution. It's more likely sexual assault. ਕੈਨੇਡਾ ਵਿੱਚ ਕੀ ਪ੍ਰੋਸਟੀਟਿਊਸ਼ਨ ਲੀਗਲ ਹੈ? ਤਾਂ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਸੈਲਿੰਗ ਲੀਗਲ ਹੈ ਪਰ ਬਾਇੰਗ ਇਲੀਗਲ ਹੈ. ਮੈਨੂੰ ਇਹ ਸਮਝ ਨਹੀਂ ਆਇਆ ਕਿ ਇਹਦਾ ਮਤਲਬ ਕੀ ਬਣਿਆ. ਕੋਰਟਸ ਤੇ ਸਾਡੀ ਪਾਰਲੀਮੈਂਟ ਇਹ ਮੰਨਦੀ ਹੈ ਕਿ ਉਹ ਕਿਸੇ ਮਜਬੂਰੀ ਨਾਲ ਉਹ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਸਾਨੂੰ ਨਾਟ ਐਜ਼ ਅ ਕ੍ਰਿਮੀਨਲ ਟ੍ਰੀਟ ਕਰਨਾ ਚਾਹੀਦਾ. ਤੁਹਾਡਾ ਸਭ ਦਾ ਸਵਾਗਤ ਹੈ. ਮੈਂ ਹਾਂ ਤਰਨਜੀਤ ਕੌਰ ਘੁੰਮਣ. ਸੋ ਅੱਜ ਇੱਕ ਖਾਸ ਮੁੱਦੇ ਉੱਤੇ ਅਸੀਂ ਗੱਲਬਾਤ ਕਰਨ ਲਈ ਇਕੱਠੇ ਹੋਏ ਹਾਂ. ਟੌਪਿਕ ਹੈ, ਅਸਲ ਦੇ ਵਿੱਚ ਕੱਲ੍ਹ ਬਰੈਂਪਟਨ, ਮੈਂ ਜਿਵੇਂ ਕਿ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕੱਲ੍ਹ ਬਰੈਂਪਟਨ ਸਿਟੀ ਦੇ ਕੌਂਸਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਜਿਸ ਦੇ ਵਿੱਚ RRL ਦੇ ਮੁੱਦੇ ਉੱਤੇ ਗੱਲਬਾਤ ਹੁੰਦੀ ਹੈ. ਨਾ ਸਿਰਫ RRL ਦੇ ਮੁੱਦੇ ਦੇ ਉੱਤੇ ਗੱਲਬਾਤ ਹੁੰਦੀ ਹੈ ਬਲਕਿ ਉਹਦੇ ਵਿੱਚ ਕੁਝ ਲੈਂਡਲੌਰਡਸ ਦੇ ਉੱਤੇ ਐਲੀਗੇਸ਼ਨਸ ਵੀ ਲਗਾਏ ਜਾਂਦੇ ਨੇ ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜੀਆਂ ਉੱਥੇ ਬੇਸਮੈਂਟਸ ਹੈਗੀਆਂ ਨੇ, ਕੁਝ ਬੇਸਮੈਂਟਸ ਉਹਨਾਂ ਨੇ ਦੇਖੀਆਂ ਨੇ, 600 ਦੇ ਕਰੀਬ ਜਿਹੜੇ ਲੈਂਡਲੌਰਡਸ ਨੇ ਉਹਨਾਂ ਨੂੰ ਕੁਝ ਜਿਹੜੇ ਆ ਪੈਨਲਟੀਜ਼ ਵੀ ਹੋਈਆਂ ਨੇ. ਅਤੇ ਇਸ ਦੇ ਨਾਲ ਹੀ ਇੱਕ ਕੌਂਸਲਰ ਦੇ ਵੱਲੋਂ ਕਲੇਮ ਕੀਤਾ ਜਾਂਦਾ ਹੈ ਕਿ ਸਟੂਡੈਂਟਸ ਸਬਜੈਕਟਡ ਟੂ ਸੈਕਸ਼ੂਅਲ ਅਬਿਊਜ਼ ਬਾਏ ਲੈਂਡਲੌਰਡਸ. ਮਤਲਬ ਕਿ ਇਸ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਲੈਂਡਲੌਰਡਸ ਦੇ ਵੱਲੋਂ ਜਿਹੜੀਆਂ ਸਪੈਸ਼ਲੀ ਲੜਕੀਆਂ ਨੇ, ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਨੂੰ ਸੈਕਸ਼ੂਅਲ ਅਬਿਊਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ. ਸੋ ਇਹਦੇ ਬਾਰੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ. ਇਹ ਬਰੈਂਪਟਨ ਸਿਟੀ ਕੌਂਸਲਰ ਰੋਵੇਨਾ ਸੈਂਟੋਸ ਦੇ ਵੱਲੋਂ ਕੱਲ੍ਹ ਇਹ ਗੱਲ ਸਾਹਮਣੇ ਲਿਆਂਦੀ ਗਈ ਹੈ. ਸੋ ਖਾਸ ਤੌਰ 'ਤੇ ਬਰੈਂਪਟਨ ਦਾ ਨਾਮ ਇਹਦੇ ਵਿੱਚ ਆਇਆ ਅਤੇ ਇਹ ਕਿਹਾ ਗਿਆ ਕਿ ਕਈ ਵਾਰੀ ਫੇਵਰ ਮੰਗਣ ਦੀ ਗੱਲ ਕੀਤੀ ਜਾਂਦੀ ਹੈ, ਸੈਕਸ਼ੂਅਲ ਫੇਵਰ ਮੰਗਣ ਦੀ. ਅੱਜ ਇਸ ਦੇ ਬਾਰੇ ਵਿੱਚ, ਇਸ ਦੇ ਕੌਨਸੀਕੁਐਂਸਿਸ ਦੇ ਬਾਰੇ ਵਿੱਚ ਅਤੇ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਅਸੀਂ ਗੱਲਬਾਤ ਕਰਾਂਗੇ. ਗੱਲਬਾਤ ਕਰਨ ਲਈ ਕਿਉਂਕਿ ਇਸ ਦਾ ਲੀਗਲ ਆਸਪੈਕਟ ਜਾਣਨਾ ਬਹੁਤ ਜ਼ਰੂਰੀ ਹੈ. ਕੈਨੇਡੀਅਨ ਲਾਅ ਇਸ ਦੇ ਬਾਰੇ ਵਿੱਚ ਕੀ ਕਹਿੰਦਾ ਹੈ ਅਤੇ ਜਦੋਂ ਕੈਨੇਡੀਅਨ ਲਾਅ ਦੀ ਗੱਲ ਹੁੰਦੀ ਆ, ਕਿਸੇ ਲਾਇਰ ਨੂੰ ਬੁਲਾਉਣਾ, ਉਹਨਾਂ ਨਾਲ ਗੱਲਬਾਤ ਕਰਨਾ ਬਹੁਤ ਜ਼ਰੂਰੀ ਹੈ. ਸੋ ਮੈਂ ਆਪਣੀ ਨਾਲ ਤੁਹਾਡੀ ਵੀ ਜਾਣਕਾਰੀ 'ਚ ਮੇਰੇ ਖਿਆਲ 'ਚ ਵਾਧਾ ਹੋਏਗਾ, ਨਾਲ ਮੇਰੀ ਜਾਣਕਾਰੀ ਵਿੱਚ ਵੀ ਵਾਧਾ ਹੋਏਗਾ. ਇਸ ਵਕਤ ਸਾਡੇ ਨਾਲ ਬਿੰਬ ਲਾਅ ਫਰਮ ਤੋਂ ਤੇਜਵੀਰ ਬਿੰਬ ਜੀ ਸਾਡੇ ਨਾਲ ਮੌਜੂਦ ਨੇ. ਬਹੁਤ ਬਹੁਤ ਸਵਾਗਤ ਹੈ ਤੁਹਾਡਾ. ਥੈਂਕ ਯੂ ਤਰਨਜੀਤ, ਥੈਂਕ ਯੂ ਸੋ ਮਚ ਫॉर ਹੈਵਿੰਗ ਮੀ. ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਨਮਸਤੇ, ਆਦਾਬ. ਕੱਲ੍ਹ ਇੱਕ ਨਿਊਜ਼ ਸਾਡੇ ਸਾਰਿਆਂ ਦੇ ਸਾਹਮਣੇ ਆਈ ਜਿਸ ਦੇ ਵਿੱਚ ਬਰੈਂਪਟਨ ਸਿਟੀ ਕੌਂਸਲ ਦੇ ਇੱਕ ਕੌਂਸਲਰ ਰੋਵੇਨਾ ਸੈਂਟੋਸ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਵੀ ਐਵੇਂ ਦੇ ਕੁਝ ਇੰਸੀਡੈਂਟਸ ਸਾਹਮਣੇ ਆਏ ਨੇ ਜਿਸ ਦੇ ਵਿੱਚ ਲੜਕੀਆਂ ਨੇ ਡਰ ਦੇ ਮਾਰੇ ਓਪਨਲੀ ਤਾਂ ਗੱਲ ਨਹੀਂ ਕੀਤੀ, ਪਰ ਇਹ ਜ਼ਰੂਰ ਗੱਲ ਸਾਹਮਣੇ ਆਈ ਹੈ ਕਿ ਕੁਝ ਲੈਂਡਲੌਰਡਸ ਅਜਿਹੇ ਨੇ ਜਿਹੜੇ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਖਾਸ ਤੌਰ 'ਤੇ ਸੈਕਸ਼ੂਅਲ ਫੇਵਰ ਦੀ ਮੰਗ ਕਰਦੇ ਨੇ. ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਸੀਂ ਇਸ ਟਰਮ ਨੂੰ ਕਿਸ ਤਰੀਕੇ ਨਾਲ ਕਰਦੇ ਹੋ ਕਿ ਇਹ ਸੈਕਸ਼ੂਅਲ ਫੇਵਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇਹਨੂੰ ਸੈਕਸ਼ੂਅਲ ਫੇਵਰ ਮੰਨਿਆ ਜਾਏਗਾ, ਇਹਨੂੰ ਪ੍ਰੋਸਟੀਟਿਊਸ਼ਨ ਮੰਨਿਆ ਜਾਏਗਾ, ਇਹਨੂੰ ਕੀ ਅਸੀਂ ਮੰਨਾਂਗੇ? Well, Taranjeet, the main thing to consider it, main ਮੁੱਦਾ ਇਹ ਹੈ ਕੰਸੈਂਟ ਦਾ. ਦੇਖੋ ਜਿੱਥੇ ਕੰਸੈਂਟ ਨਹੀਂ ਹੈਗੀ, that's not prostitution. It's more likely sexual assault. Okay. Right? ਤੇ ਜੇ ਤੱਕ ਕੋਈ ਵਿਅਕਤੀ ਕਿਸੇ ਵੀ ਤਰੀਕੇ ਦੀ ਸੈਕਸ਼ੂਅਲ ਕੰਡਕਟ 'ਚ ਇੰਗੇਜ ਕਰ ਰਿਹਾ ਆ, ਉਹ ਸਾਡੀ ਲਾਅ ਇਜ਼ ਰੀਲੀ ਕਲੀਅਰ ਅਬਾਊਟ ਇਟ. ਉਹਨਾਂ ਦੀ ਕੰਸੈਂਟ ਜ਼ਰੂਰੀ ਹੁੰਦੀ ਹੈ, ਬੇਸਿਕਲੀ ਉਹਨਾਂ ਦੀ ਰਜ਼ਾਮੰਦੀ ਜ਼ਰੂਰੀ ਹੁੰਦੀ ਆ. ਸੋ ਜੇ ਉਹਨਾਂ ਦੀ ਰਜ਼ਾਮੰਦੀ ਹੈ ਨਹੀਂ ਜਾਂ ਉਹਨਾਂ ਦੀ ਰਜ਼ਾਮੰਦੀ ਉਹ ਤੁਸੀਂ ਕਿਸੇ ਮਜਬੂਰੀ ਨਾਲ ਪ੍ਰਾਪਤ ਕੀਤੀ ਆ, ਲਾਈਕ ਯੂ ਆਰ ਗੈਟਿੰਗ ਦੇਅਰ ਕੰਸੈਂਟ ਥਰੂ ਕੋਅਰਸ਼ਨ, then the law is pretty clear, ਉਹ ਸੈਕਸ਼ੂਅਲ ਅਸਾਲਟ ਆ. ਨਾਓ unfortunate bit ਇਹ ਆ ਕਿ ਸਾਡੀ ਕਮਿਊਨਿਟੀ 'ਚ ਸਟਿਗਮਾ ਆ, ਸੋ ਲੋਕੀ they don't come forward with their complaints. ਨਹੀਂ ਤਾਂ really what folks should be doing ਇੱਦਾਂ ਦੇ ਵਿਅਕਤੀ ਜਿਹੜੇ ਇੱਦਾਂ ਦੇ situation 'ਚੋਂ that are undergoing it, they should be making a police complaint.
ਸੋ ਕੀ ਕਿਸੇ ਨੂੰ ਸੈਕਸ਼ੂਅਲ ਫੇਵਰ ਦੀ ਗੱਲ ਕਰਨੀ, ਇਹਦੇ ਬਾਰੇ ਪੁੱਛਣਾ ਕੀ ਇਹ ਕੈਨੇਡਾ ਵਿੱਚ ਇੱਕ ਕ੍ਰਾਈਮ ਹੈ? Well, the sexual favor, ਜਿਹੜਾ ਦੇਖੋ ਜਦੋਂ ਇੱਕ ਪਾਵਰ ਇੰਬੈਲੈਂਸ ਦੇ ਵਿੱਚੋਂ ਹੁੰਦਾ ਆ ਲੈਂਡਲੋਰਡ ਐਂਡ ਅ ਟੈਨੈਂਟ, ਅਤੇ ਉਹ ਤੁਸੀਂ ਰੈਂਟ ਅਬੇਟਮੈਂਟ ਦੀ ਗੱਲ ਕਰ ਰਹੇ ਹੋ, ਰੈਂਟ ਰਿਡਕਸ਼ਨ ਦੀ ਗੱਲ ਕਰ ਰਹੇ ਹੋ, ਐਂਡ ਤੁਹਾਡਾ ਟੈਨੈਂਟ ਫਾਈਨੈਂਸ਼ਲੀ ਸਾਊਂਡ ਪੋਜੀਸ਼ਨ 'ਚ ਨਹੀਂ ਹੈਗਾ, ਉਹ ਕਿਸੇ ਕਿਸੇ ਮਜਬੂਰੀ ਦੇ ਨਾਲ ਤੁਹਾਨੂੰ ਹਾਂ ਕਹਿ ਰਿਹਾ ਆ, ਹਾਂ ਕਰ ਰਹੀ ਆ, then that is not consent, right? ਅਤੇ ਉਹ ਸਿਚੁਏਸ਼ਨ it's not prostitution either, right? prostitution ਹੋ ਸਕਦੀ ਆ ਜੇ ਉਹ ਵਿਅਕਤੀ ਉਸ ਚੀਜ਼ 'ਚ engage ਕਰ ਰਿਹਾ ਆ, willingly engage ਕਰ ਰਿਹਾ with consent, but more often than not there is no consent because again ਉਹ ਵਿਅਕਤੀ generally would not engage in that practice ਜੇ ਉਹ ਉਸ ਮਜਬੂਰੀ ਦੇ ਥਰੂ ਨਾ ਜਾ ਰਹੇ ਹੁੰਦੇ। ਸੋ ਜੇਕਰ ਕੋਈ ਪਰਸਨ ਕਿਸੇ ਮਜਬੂਰੀ ਦੇ ਵਿੱਚ ਆਪਣਾ ਕੰਸੈਂਟ ਦੇ ਦਿੰਦਾ ਜਾਂ ਦੇ ਦਿੰਦੀ ਹੈ, ਤਾਂ ਕੀ ਇਹਦੇ ਵਿੱਚ ਸਾਹਮਣੇ ਵਾਲਾ ਪਰਸਨ ਜੇਕਰ ਸੈਕਸ਼ੂਅਲ ਫੇਵਰ ਲੈਂਦਾ ਆ, ਤਾਂ ਕੀ ਉਹ ਕਿਸੇ ਤਰੀਕੇ ਦੇ ਕ੍ਰਾਈਮ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰ ਰਿਹਾ ਵਾ? Potentially, yes. Yeah. ਕਿਉਂਕਿ ਜੇ ਉਹ ਵਿਅਕਤੀ ਤੁਹਾਡੇ ਤੇ ਕੰਪਲੇਂਟ ਕਰ ਦੇਵੇ to the police and says ਕਿ ਉਹਨਾਂ ਦੀ ਕੰਸੈਂਟ ਵਾਕਈ ਸੀਗੀ ਨਹੀਂ, ਜਾਇਜ਼ ਸੀਗੀ ਨਹੀਂ, ਅਤੇ ਉਹਨਾਂ ਦੀ ਕੰਸੈਂਟ ਤੁਸੀਂ ਇੱਕ ਮਜਬੂਰੀ ਦੇ ਥਰੂ ਪਾਈ, then again you'll be in big trouble. You'll be facing criminal charges. ਸੋ ਇਹਦੇ ਵਿੱਚ ਕੋਈ ਕੈਨੇਡਾ ਵਿੱਚ ਸਟੇਟਸ ਵੀ ਮੈਟਰ ਕਰਦਾ ਕਿ ਸਾਹਮਣੇ ਵਾਲਾ ਪਰਸਨ ਜਿਹੜਾ ਜਿੱਥੋਂ ਤੁਸੀਂ ਕੰਸੈਂਟ ਮੰਗ ਰਹੇ ਹੋ ਉਹਦਾ ਕੈਨੇਡਾ ਵਿੱਚ ਸਟੇਟਸ ਕੀ ਹੈ? ਕੋਈ ਟੈਂਪਰੇਰੀ ਵੀਜ਼ਾ 'ਤੇ ਹੈ, ਕੋਈ ਸਟੱਡੀ ਵੀਜ਼ਾ, ਕੋਈ ਵਰਕ ਪਰਮਿਟ, ਕੋਈ ਸਿਟੀਜ਼ਨ, ਕੋਈ PR? Not necessarily, but ਜਦੋਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ ਉਹ ਇੱਕ ਪਾਵਰ ਇੰਬੈਲੈਂਸ ਜ਼ਰੂਰ ਦੇਖਦੇ ਆ। ਜੇ ਤਾਂ ਇੱਕ ਇੰਪਲੋਇਮੈਂਟ ਦੇ ਥਰੂ ਕੁਝ ਪ੍ਰੋਮਿਸ ਕੀਤਾ ਗਿਆ ਸੀਗਾ ਜਾਂ ਤੁਹਾਨੂੰ ਕੋਈ ਕੌਨਸੀਕੁਐਂਸਿਸ ਤੁਸੀਂ ਫੇਸ ਕਰੋਗੇ ਜੇ ਤੁਸੀਂ ਉਸ ਸੈਕਸ਼ੂਅਲ ਕੰਡਕਟ 'ਚ ਨਹੀਂ ਇੰਗੇਜ ਕੀਤਾ, ਜਾਂ ਅਗੇਨ ਸੇਮ ਥਿੰਗ ਲੈਂਡਲੋਰਡ ਟੈਨੈਂਟ 'ਚ ਜਿੱਥੇ ਇੱਕ ਸਿਮਿਲਰ ਜੀ ਪਾਵਰ ਇੰਬੈਲੈਂਸ ਹੈਗੀ ਆ, ਜੇ ਉੱਥੇ ਵੀ ਤੁਹਾਨੂੰ ਕੁਝ ਕੌਨਸੀਕੁਐਂਸਿਸ ਫੇਸ ਕਰਨੇ ਪਊਗੇ ਜੇ ਤੁਸੀਂ ਉਸ ਕੰਡਕਟ 'ਚ ਨਹੀਂ ਇੰਗੇਜ ਕੀਤਾ, then again police look at that as a pivotal point in their investigation to say ਕਿ ਹਾਂ ਜਿਹੜਾ ਅਗਰੈਸਰ ਸੀਗਾ ਜਾਂ ਜਿਹੜਾ ਅਬਿਊਜ਼ਰ ਸੀਗਾ ਅਤੇ ਉਹਨਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ ਅਤੇ ਉਸ ਚੀਜ਼ ਦਾ ਬੇਸਿਕਲੀ ਉਸ ਚੀਜ਼ ਦੇ ਥਰੂ ਕੰਸੈਂਟ ਆਪਣੀ ਪਾਈ ਆ। ਜੇ ਕੋਈ ਕਿਸੇ ਪਰਸਨ ਨੂੰ ਇਸ ਤਰੀਕੇ ਦੀ ਕੋਈ ਆਫਰ ਆਉਂਦੀ, ਅਸੀਂ ਆਮ ਤੌਰ 'ਤੇ ਕਈ ਵਾਰੀ ਇਹ ਚੀਜ਼ਾਂ ਸੁਣੀਆਂ ਨੇ, ਹਾਲਾਂਕਿ ਕੋਈ ਕਿਸੇ ਨੇ ਖੁੱਲ੍ਹ ਕੇ ਇਸ ਦੇ ਬਾਰੇ ਵਿੱਚ ਕਦੇ ਪਲੈਟਫਾਰਮ 'ਤੇ ਆ ਕੇ ਬਹੁਤ ਘੱਟ ਗੱਲਬਾਤ ਕੀਤੀ ਆ, ਬਟ ਕੁਝ ਅਜਿਹੇ ਅਦਾਰੇ ਹੈਗੇ ਜਿਨ੍ਹਾਂ ਨਾਲ ਇਹ ਗੱਲਾਂ ਸਾਹਮਣੇ ਆਈਆਂ ਨੇ ਜਾਂ ਕਈਆਂ ਨਾਲ ਇਹ ਗੱਲਾਂ ਸੁਣੀਆਂ ਨੇ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਕਈ ਵਾਰੀ ਬੱਚੇ ਡਰ ਦੇ ਮਾਰੇ, ਖਾਸ ਤੌਰ 'ਤੇ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰ ਲਈਏ ਜਾਂ ਜਿਨ੍ਹਾਂ ਦਾ ਕੈਨੇਡਾ ਵਿੱਚ ਕੋਈ ਸਟੇਟਸ ਨਹੀਂ ਹੈਗਾ, ਕਹਿੰਦੇ ਉਹ ਡਰ ਦੇ ਮਾਰੇ ਅੱਗੇ ਆ ਕੇ ਇਸ ਬਾਰੇ ਵਿੱਚ ਜੇਕਰ ਉਹਨਾਂ ਨਾਲ ਕਦੇ ਇੱਦਾਂ ਹੁੰਦਾ ਵੀ ਹੈ ਤਾਂ ਉਹ ਅੱਗੇ ਆ ਕੇ ਬੋਲਦੇ ਨਹੀਂ ਹੈਗੇ। ਜੇਕਰ ਕੋਈ ਐਵੇਂ ਦੀ ਐਕਟੀਵਿਟੀ ਹੁੰਦੀ ਹੈ ਕਿਸੇ ਦੇ ਨਾਲ ਅਤੇ ਉਹ ਕੈਨੇਡਾ ਵਿੱਚ ਜਾਂ ਸਟੱਡੀ ਪਰਮਿਟ 'ਤੇ ਜਾਂ ਵਰਕ ਪਰਮਿਟ 'ਤੇ ਨੇ, ਕਿਸੇ ਵੀ ਪ੍ਰਕਾਰ ਦੇ ਟੈਂਪਰੇਰੀ ਵੀਜ਼ਾ ਦੇ ਉੱਤੇ ਨੇ, ਤਾਂ ਕੀ ਉਹ ਕਿਸੇ ਲੀਗਲ ਕੋਈ ਪੇਚੀਦਾ ਕਿਸੇ ਉਹਦੇ ਵਿੱਚ ਫਸ ਸਕਦੇ ਨੇ, ਕਿਸੇ ਲੀਗਲ ਉਹਦੇ ਵਿੱਚ ਐਕਟੀਵਿਟੀ ਦੇ ਵਿੱਚ? ਉਹਨਾਂ ਨੂੰ ਇਸ ਚੀਜ਼ ਦਾ ਡਰ ਤਾਂ ਨਹੀਂ ਹੋਣਾ ਚਾਹੀਦਾ ਕਿਉਂਕਿ ਇਮੀਗ੍ਰੇਸ਼ਨ ਸਰਵਿਸਿਜ਼ ਉਹਨਾਂ ਨੂੰ ਗਲਤ ਤਾਂ ਨਹੀਂ ਠਹਿਰਾਊਗੀ ਫॉर ਬੀਇੰਗ ਅ ਵਿਕਟਮ ਇਨ ਅ ਕ੍ਰਾਈਮ, ਰਾਈਟ? ਜਦ ਕਿ ਕਈ ਲੋਕੀ ਇਸ ਚੀਜ਼ ਦਾ ਸਹਾਰਾ ਲੈਂਦੇ ਆ ਗਲਤ ਤਰੀਕੇ ਨਾਲ। ਆਪਾਂ ਇਸ ਚੀਜ਼ ਬਾਰੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਕਈ ਲੋਕੀ ਇੱਥੇ ਆ ਕੇ ਦੂਜਿਆਂ ਨੂੰ ਸਪੈਸ਼ਲੀ ਇਮੀਗ੍ਰੇਸ਼ਨ ਫਰਾਡ, ਰਾਈਟ, ਉਹਨਾਂ 'ਤੇ ਕੰਪਲੇਂਟ ਲਾ ਦਿੰਦੇ ਆ ਐਂਡ ਉਹ ਫਰਜ਼ੀ ਕੰਪਲੇਂਟ ਹੁੰਦੀਆਂ ਆ, ਦੇਰ ਨਾਟ ਬੇਸਡ ਇਨ ਐਨੀ ਫੈਕਟ, ਬਟ ਅਗੇਨ ਉਸ ਚੀਜ਼ 'ਚ ਇਨਵੋਲਵ ਹੋ ਜਾਂਦੇ ਆ। IRCC ਦਾ ਉਹਨਾਂ 'ਤੇ ਕੋਈ ਨੈਗੇਟਿਵ ਇਫੈਕਟ ਨਹੀਂ ਪੈਂਦਾ, ਬਟ ਸੇਮ ਥਿੰਗ ਹੀਅਰ, ਨੈਸੈਸਰੀਲੀ ਜੇ ਤੁਸੀਂ ਵਿਕਟਮ ਹੋ ਕ੍ਰਾਈਮ ਦੇ, ਤੁਹਾਡੇ 'ਤੇ ਕੋਈ ਵੀ ਨੈਗੇਟਿਵ ਇਫੈਕਟ ਨਹੀਂ ਪੈਣਾ ਚਾਹੀਦਾ, right, of any procedure of your immigration or any status review that you're undergoing, right? So ਇਹੋ ਜਿਹੀ ਚੀਜ਼ ਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੋਣਾ ਚਾਹੀਦਾ। ਤੇਜਵੀਰ ਜੀ, ਜੇਕਰ ਇੱਕ ਲੜਕੀ ਜਾਂ ਕੋਈ ਵੀ ਪਰਸਨ ਪਹਿਲਾਂ ਕੰਸੈਂਟ ਦੇ ਦਿੰਦਾ, ਮਿਊਚੁਅਲ ਅੰਡਰਸਟੈਂਡਿੰਗ ਨਾਲ ਜਿਹੜਾ ਸਭ ਕੁਝ ਹੁੰਦਾ, ਅਤੇ ਉਸ ਤੋਂ ਬਾਅਦ ਉਹ ਕਹਿ ਦੇਵੇ ਕਿ ਇਸ ਚੀਜ਼ ਨੂੰ ਲੈ ਕੇ ਕੋਈ ਲੀਗਲ ਐਕਸ਼ਨ ਲੈ ਲਵੇ, ਤਾਂ ਕਿ ਸੈਕਿੰਡ ਪਾਰਟੀ ਦੇ ਉੱਤੇ ਕੋਈ ਲੀਗਲ ਐਕਸ਼ਨ ਆ ਸਕਦਾ ਆ? Well, generally yes. ਜੇ ਤਾਂ ਤੁਸੀਂ ਕਿਸੇ ਨੂੰ ਪ੍ਰੋਸੀਕਿਊਟ ਕਰਨਾ ਆ for sexual assault, right, ਤੁਸੀਂ ਕੰਪਲੇਂਟ ਕਰੋਗੇ, naturally it would undergo that process, right? You would make the complaint and the police would do their investigation and decide whether ਦੂਜੀ ਪਾਰਟੀ ਨੂੰ ਚਾਰਜ ਕਰਨਾ। Now ਇੱਥੇ ਇੱਕ ਇੰਟਰਸਟਿੰਗ ਚੀਜ਼ ਹੈਗੀ ਆ in IPV incidents, ਜਿਹੜੇ intimate partner violence situations ਹੁੰਦੀਆਂ ਆ, ਉਹਨਾਂ 'ਚ generally the police do not
investigate the way they would investigate other crimes. ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇੱਥੇ ਜਦੋਂ ਇੰਟੀਮੇਟ ਪਾਰਟਨਰ ਵਾਇਲੈਂਸ ਹੁੰਦਾ ਆ, ਕਿਸੇ ਵੀ ਪਾਰਟਨਰ ਦੀ ਕੋਈ ਵੀ ਕੰਪਲੇਂਟ ਹੋਵੇ ਅਗੇਂਸਟ ਦੀ ਅਦਰ ਪਾਰਟਨਰ ਜੋ ਵਾਇਲੈਂਟ ਹੋਵੇ, sexual assault or intimate partner violence, otherwise ਕੋਈ ਆਮ assault, then the police generally lay charges based on the testimony of the one person. ਕਿਉਂਕਿ ਉਹਨਾਂ ਲਈ ਉਹ ਇਨਫ ਸਬੂਤ ਹੁੰਦਾ ਆ ਚਾਰਜਸ ਲੈ ਕਰਨ ਲਈ। ਪਰ ਕੀ ਕਿਸੇ ਨੂੰ ਇਸ ਤਰੀਕੇ ਦੀ ਕੋਈ ਆਫਰ ਕੀਤੀ ਜਾ ਸਕਦੀ ਆ? ਹੁਣ ਮੈਂ ਇੱਕ ਜੇ ਇੱਥੇ ਐਡ ਦਾ ਜ਼ਿਕਰ ਕਰਾਂ ਜੋ ਕਿ ਬਹੁਤ ਵਾਇਰਲ ਹੋਈ ਸੀ, ਹਾਲਾਂਕਿ ਅਸੀਂ ਉਸਦੀ ਆਥੈਂਟਿਸਿਟੀ ਦੀ ਕੋਈ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਇਹ ਚੀਜ਼ਾਂ ਹੁਣ ਤੁਸੀਂ ਚਾਹੇ ਮੰਨ ਲਵੋ ਕਮਿਊਨਿਟੀ ਨੂੰ ਬੈਕਲੈਸ਼ ਕਰਨ ਲਈ ਕੀਤੀਆਂ ਜਾਂਦੀਆਂ ਜਾਂ ਕੁਛ ਵੀ ਹੈ, ਬਟ ਜੇ ਮੈਂ ਉਹਨੂੰ ਐਜ਼ ਐਨ ਐਗਜ਼ਾਮਪਲ ਲੈ ਕੇ ਚੱਲਾਂ ਤਾਂ ਕੀ ਅਸੀਂ ਕਿਸੇ ਨੂੰ ਇਸ ਤਰੀਕੇ ਦੇ ਫੇਵਰ ਲਈ ਪੁੱਛ ਸਕਦੇ ਹਾਂ? So I see. No, ਇੱਦਾਂ ਦੇ ਫੇਵਰ ਲਈ ਤੁਸੀਂ ਨਹੀਂ ਪੁੱਛ ਸਕਦੇ ਕਿਉਂਕਿ ਅਗੇਨ it goes to the power imbalance, right? ਤੁਸੀਂ readily demonstrate ਕਰ ਰਹੇ ਹੋ ਕਿ ਤੁਹਾਡਾ consent ਜਾਇਜ਼ ਨਹੀਂ ਹੈਗਾ through your advertisement. So really no. ਇਮੀਗ੍ਰੇਸ਼ਨ ਦਾ ਜਦੋਂ ਕੋਈ ਸਟੇਟਸ ਮਿਲਦਾ ਹੈ, ਖਾਸ ਤੌਰ 'ਤੇ ਜਦੋਂ ਤੁਸੀਂ ਸਟੱਡੀ ਪਰਮਿਟ ਜਾਂ ਫਿਰ ਵਰਕ ਪਰਮਿਟ 'ਤੇ ਇੱਥੇ ਆਉਂਦੇ ਹੋ, ਤਾਂ ਉਹਦੇ ਵਿੱਚ ਸਪੈਸ਼ਲੀ ਉਹਦੇ 'ਤੇ ਮੈਂਸ਼ਨ ਕੀਤਾ ਹੁੰਦਾ ਕਿ ਤੁਸੀਂ ਐਵੇਂ ਦੀਆਂ ਕਿਸੇ ਵੀ ਸਰਵਿਸਿਜ਼ ਦੇ ਵਿੱਚ ਜਿਹੜਾ ਵਰਕ ਨਹੀਂ ਕਰ ਸਕਦੇ, ਜਿਵੇਂ ਕੋਈ ਵੀ ਸਟ੍ਰਿਪ ਕਲੱਬਸ ਹੋ ਗਏ ਜਾਂ ਕੋਈ ਮਸਾਜ ਪਾਰਲਰਸ ਹੋ ਗਏ ਜਾਂ ਕੋਈ ਵੀ ਐਸਕੌਰਟ ਵਰਗੀਆਂ ਸਰਵਿਸਿਜ਼ ਵਗੈਰਾ ਹੋ ਗਈਆਂ। ਅਜਿਹੇ ਦੇ ਵਿੱਚ ਜੇਕਰ ਕੋਈ ਐਵੇਂ ਦੀ ਕੰਮ ਦੇ ਵਿੱਚ ਪਾਇਆ ਜਾਂਦਾ ਜਾਂ ਪਾਈ ਜਾਂਦੀ ਹੈ, ਕੀ ਉਹਦੇ ਅਗੇਂਸਟ ਲੀਗਲ ਐਕਸ਼ਨ ਲਈ ਜਾ ਸਕਦੇ ਨੇ? Well, for immigration purposes, ਜੇ ਤਾਂ immigration services ਨੂੰ ਪਤਾ ਲੱਗਦਾ, IRCC ਨੂੰ ਪਤਾ ਲੱਗਦਾ, then of course. But the nature of the matter is ਕਿ ਇਹ generally occupations cash-based ਹੁੰਦੇ ਆ. So, generally official ਕਿਸੇ body ਨੂੰ ਪਤਾ ਨਹੀਂ ਲੱਗਦਾ. So, these things go under the radar. ਜੀ, ਸੋ ਜਿਵੇਂ ਤੁਸੀਂ ਗੱਲ ਕੀਤੀ ਆ ਉਹਦੇ ਵਿੱਚ ਹੁਣ ਜਿਵੇਂ ਕੋਈ ਪਰਪਸਲੀ ਚੀਜ਼ਾਂ ਕਰ ਰਿਹਾ, ਮੈਂ ਬ੍ਰੇਕ ਵੇਲੇ ਵੀ ਤੁਹਾਡੇ ਨਾਲ ਡਿਸਕਸ ਕਰ ਰਹੀ ਸੀ ਕਿ ਕੁਝ ਐਵੇਂ ਦੇ ਪੇਜਿਸ ਬਣ ਰਹੇ ਨੇ, ਸੋਸ਼ਲ ਮੀਡੀਆ ਉੱਤੇ ਇਹ ਚੀਜ਼ਾਂ ਹੋ ਰਹੀਆਂ ਨੇ, ਸੋ ਇਹਦੇ ਵਿੱਚ ਕੀ ਕੋਈ ਕੌਨਸੀਕੁਐਂਸੀ ਉਹਨੂੰ ਭੁਗਤਣੇ ਪੈ ਸਕਦੇ ਨੇ ਜਦੋਂ ਕੋਈ ਵਿਲਿੰਗਲੀ ਇਹ ਚੀਜ਼ਾਂ ਕਰ ਰਿਹਾ ਵਾ ਜਾਂ ਜਾਣਬੁੱਝ ਕੇ ਇਹ ਚੀਜ਼ਾਂ ਕਰ ਰਿਹਾ, ਪੈਸੇ ਕਮਾਉਣ ਲਈ ਜਾਂ ਇਹ ਚੀਜ਼ਾਂ ਕਰ ਰਿਹਾ? Well, not from IRCC's perspective. ਦੇਖਿਓ due to IRCC they find out about actual conduct jada prohibited, for example prostitution or any of these other enumerated occupations jada ਉਹਨਾਂ ਨੇ prohibit ਕੀਤੇ ਆ, then of course ਉਹਨਾਂ ਦੇ consequences ਹੋਣਗੇ. However, let's say page ਤੁਸੀਂ ਖੋਲਿਆ ਹੋਇਆ online, there's nude modeling, that isn't prostitution per se, and in fact ਇੱਥੇ prostitution isn't illegal for the prostitutes themselves. Sex workers ਲਈ ਨਹੀਂ ਹੁੰਦਾ, ਪਰ ਇੱਥੇ ਖਰੀਦਣਾ illegal ਜਾਂ ਗੈਰ ਕਾਨੂੰਨੀ ਹੈਗਾ, which is an additional charge ਜਿਹੜੇ ਇਹੋ ਜਿਹੇ ਵਿਅਕਤੀ ਫੇਸ ਕਰ ਸਕਦੇ ਜਿਹੜੇ ਐਡਾਂ ਪਾਉਂਦੇ ਆ, right? It's not only that ਉਹਨਾਂ ਤੇ ਬਾਅਦ 'ਚ sexual assault ਦਾ ਚਾਰਜ ਲੱਗ ਸਕਦਾ ਹੈ because of their dealings with that individual person ਜਿਹਨਾਂ ਉਹ ਡੀਲ ਕਰ ਰਿਹਾ, but ਇੱਦਾਂ ਦੀ ਐਡ ਪਾ ਕੇ ਤੁਸੀਂ ਆਪਣੇ ਤੇ prostitution solicit ਕਰਨ ਦੇ ਚਾਰਜਸ ਵੀ ਪਾ ਸਕਦੇ ਹੋ। ਸੋ ਜਿਵੇਂ ਕਿ ਮੈਂ ਜਦੋਂ ਸਟਾਰਟਿੰਗ 'ਚ ਟੌਪਿਕ ਦੇ ਬਾਰੇ ਵਿੱਚ ਗੱਲ ਕਰਨ ਲੱਗੀ ਸੀ, ਮੈਂ ਕੁਝ ਰਿਸਰਚ ਕਰ ਰਹੀ ਸੀ ਕਿ ਮੈਂ ਸਭ ਤੋਂ ਪਹਿਲਾਂ ਰਿਸਰਚ ਕੀਤਾ ਕਿ ਵੀ ਕੈਨੇਡਾ ਵਿੱਚ ਕੀ ਪ੍ਰੋਸਟੀਟਿਊਸ਼ਨ ਲੀਗਲ ਹੈ, ਤਾਂ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਸੈਲਿੰਗ ਲੀਗਲ ਹੈ ਪਰ ਬਾਇੰਗ ਇਲੀਗਲ ਹੈ। ਮੈਨੂੰ ਇਹ ਸਮਝ ਨਹੀਂ ਆਇਆ ਕਿ ਇਹਦਾ ਮਤਲਬ ਕੀ ਬਣਿਆ। So, Taranjeet, ਇਹਨੂੰ ਸਮਝਣ ਲਈ you'd have to sort of understand the historical framework of prostitution in Canada. ਦੇਖੋ ਪਹਿਲਾਂ ਇੱਦਾਂ ਹੁੰਦਾ ਸੀਗਾ ਕਿ prostitution itself was legal, right? But prostitution ਦੇ ਆਲੇ ਦੁਆਲੇ surrounding activities were illegal. ਮੇਰੇ ਕਹਿਣ ਦਾ ਮਤਲਬ ਇਹ ਹੈ, so while prostitution, sex work legal ਸੀਗਾ, but ਤੁਸੀਂ advertise ਨਹੀਂ ਕਰ ਸਕਦੇ ਸੀਗੇ। ਤੁਸੀਂ brothel house ਖੋਲ੍ਹ ਨਹੀਂ ਸਕਦੇ ਸੀਗੇ, ਤੇ ਤੁਸੀਂ prostitution ਦੇ revenue ਤੋਂ ਆਪਣੀ ਆਪਣਾ ਕੰਮ ਨਹੀਂ ਚਲਾ ਸਕਦੇ ਸੀਗੇ, which means you couldn't avail yourselves of the proceeds of prostitution. So what that means is ਤੁਸੀਂ ਕਿਸੇ ਵੀ ਤਰੀਕੇ ਦੇ pimp ਨਹੀਂ ਬਣ ਸਕਦੇ ਸੀਗੇ। So while all these surrounding activities were illegal, prostitution was legal, ਇੱਕ ਇਹੋ ਜਿਹਾ environment create ਕਰ ਗਿਆ ਸੀਗਾ for prostitutes in Canada or sex workers in Canada ਜਿੱਥੇ they claim they were unsafe, right? ਤੇ ਇਹ ਉਹਨਾਂ ਦੇ constitutional ਜਾਂ ਸੰਵਿਧਾਨਿਕ ਹੱਕ ਦੇ ਖਿਲਾਫ ਸੀਗਾ। ਉਹਨਾਂ ਦਾ ਕਹਿਣ ਦਾ ਉਹਨਾਂ ਦੀ ਆਰਗੂਮੈਂਟ ਇਹ ਸੀਗੀ ਕਿ without advertising, without ਇਹ surrounding activities, ਜਿੱਥੇ brothel house ਨਹੀਂ ਖੋਲ੍ਹ ਸਕਦੇ, ਕੁਛ ਨਹੀਂ ਕਰ ਸਕਦੇ, they were unsafe. ਉਹਨਾਂ ਨੂੰ back alleys 'ਚ dark unsafe ਜਗ੍ਹਾ ਦੇ ਵਿੱਚ ਆਪਣੇ ਕਲਾਇੰਟਸ ਨੂੰ ਜਾਂ ਆਪਣੇ ਕਸਟਮਰਸ ਨੂੰ ਮਿਲਣਾ ਹੁੰਦਾ ਸੀਗਾ, ਐਂਡ ਉਹ ਕਸਟਮਰਸ ਜਾਂ ਕਲਾਇੰਟਸ ਉਹਨਾਂ ਦਾ ਫਾਇਦਾ ਚੱਕਦੇ ਸੀਗੇ ਬਿਕਾਜ਼ ਦੇ ਨਿਊ ਕਿ ਉਹ ਪ੍ਰੋਸਟੀਟਿਊਟਸ ਜਾਂ ਉਹ ਸੈਕਸ ਵਰਕਰਸ ਬਾਅਦ 'ਚ ਪੁਲਿਸ ਕੋਲ ਨਹੀਂ ਜਾ ਸਕਦੇ ਸੀਗੇ, ਰਾਈਟ, ਟੂ ਮੇਕ ਅ ਕੰਪਲੇਂਟ, ਕਿਉਂਕਿ ਉਹ ਅਗੇਨ ਆਪ ਹੀ ਪ੍ਰੋਬਲਮ 'ਚ ਫਸ ਜਾਂਦੇ। ਸੋ ਇੱਦਾਂ ਦੇ ਹਾਲਾਤ ਪੈਦਾ ਹੋ ਗਏ ਸੀਗੇ ਕਿ ਅ ਲੋਟ ਆਫ ਪ੍ਰੋਸਟੀਟਿਊਟਸ ਇਨ ਕੈਨੇਡਾ were murdered
in many different jurisdictions in areas. And ਫਿਰ Supreme Court ਨੂੰ ਜਦੋਂ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ in 2013, it was Canada versus Bedford was the case. ਉਹ 'ਚ there was a few sex workers ਜਿਨ੍ਹਾਂ ਨੇ ਇਸ ਕੇਸ ਨੂੰ spearhead ਕੀਤਾ ਸੀਗਾ. ਉਹਨਾਂ ਨੇ they basically ran a case against the government ਜਿਹ 'ਚ ਉਹ claim ਕਰ ਰਹੇ ਸੀ ਕਿ ਉਹਨਾਂ ਦੇ ਸੰਵਿਧਾਨਕ ਹੱਕ infringe ਹੋ ਰਹੇ ਆ through these laws. So ਉਹ ਜਿੱਤ ਗਏ ਸੀਗੇ. Majority decision ਸੀਗਾ 9-0 and Supreme Court ਨੇ ਸਾਰੇ law strike down ਕਰਤੇ ਸੀਗੇ ਤੇ ਪਾਰਲੀਮੈਂਟ ਨੂੰ 1 ਸਾਲ ਦਾ ਵਕਤ ਦਿੱਤਾ ਸੀਗਾ ਕਿ ਤੁਸੀਂ ਇਸ ਚੀਜ਼ ਨੂੰ ਰੀਡਰਾਫਟ ਕਰੋ ਤਾਂ ਕਿ ਇਹ ਸਾਡੇ ਸੰਵਿਧਾਨ ਨਾਲ ਕੰਪਲਾਇੰਟ ਹੋਵੇ ਚੀਜ਼. ਸੋ ਪਾਰਲੀਮੈਂਟ ਨੇ ਉਸ ਚੀਜ਼ ਨੂੰ 2014 'ਚ ਚੇਂਜ ਕਰਤਾ ਤੇ ਰੂਲਸ ਇੱਦਾਂ ਦੇ ਬਣਾਤੇ ਕਿ ਸੈਕਸ ਵਰਕਰਸ ਪੀਨਲਾਈਜ਼ ਨਾ ਹੋਣ ਬਟ ਜਿਹੜੇ ਲੋਕ ਇਸ ਚੀਜ਼ 'ਚ ਇੰਗੇਜ ਕਰਦੇ ਇਸ ਪ੍ਰੈਕਟਿਸ 'ਚ ਇੰਗੇਜ ਕਰਦੇ ਇਹਨੂੰ ਬੜਾਵਾ ਦਿੰਦੇ ਆ ਉਹ ਲੋਕ ਪੀਨਲਾਈਜ਼ ਹੋਣ. ਸੋ ਅਗੇਨ ਉਹਨਾਂ ਨੇ ਫਿਰ ਕੀ ਕਰਤਾ ਸੈਕਸ ਵੇਚਣਾ ਗੈਰ ਕਾਨੂੰਨੀ ਨਹੀਂ ਸੀਗਾ ਪਰ ਸੈਕਸ ਖਰੀਦਣਾ ਗੈਰ ਕਾਨੂੰਨੀ ਆ ਕਿਉਂਕਿ ਉਹ ਚੀਜ਼ ਫਿਰ ਉਸ ਬੰਦੇ ਨੂੰ ਜਾਂ ਉਸ ਵਿਅਕਤੀ ਨੂੰ ਪੀਨਲਾਈਜ਼ ਕਰਦੀ ਹੈ ਜੋ ਇਸ ਚੀਜ਼ ਨੂੰ ਖਰੀਦ ਰਿਹਾ ਹੁੰਦਾ ਨਾਟ ਉਹ ਸੈਕਸ ਵਰਕਰਸ ਨੂੰ ਜਿਨ੍ਹਾਂ ਨੂੰ ਅਗੇਨ ਕੋਰਟਸ ਤੇ ਸਾਡੀ ਪਾਰਲੀਮੈਂਟ ਇਹ ਮੰਨਦੀ ਹੈ ਕਿ ਉਹ ਕਿਸੇ ਮਜਬੂਰੀ ਨਾਲ ਉਹ ਕੰਮ ਕਰ ਰਹੇ ਆ ਤੇ ਉਹਨਾਂ ਨੂੰ ਸਾਨੂੰ ਨਾਟ ਐਜ਼ ਅ ਕ੍ਰਿਮੀਨਲ ਟਰੀਟ ਕਰਨਾ ਚਾਹੀਦਾ. ਸੋ ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਇਮੀਗ੍ਰੇਸ਼ਨ ਦਾ ਜਦੋਂ ਕੋਈ ਸਟੇਟਸ ਮਿਲਦਾ ਹੈ ਤਾਂ ਚਾਹੇ ਤੁਸੀਂ ਟੈਂਪਰੇਰੀ ਵੀਜ਼ਾ ਦੇ ਉੱਤੇ ਹੋ ਤਾਂ ਤੁਹਾਨੂੰ ਇਹ ਸਰਵਿਸਿਜ਼ ਕਰਨ ਤੋਂ ਮਨਾ ਹੀ ਕੀਤੀ ਜਾਂਦੀ ਹੈ ਪਰ ਇਸ ਦੇ ਬਾਵਜੂਦ ਜੇਕਰ ਕੋਈ ਪਰਸਨ ਇਹ ਸਰਵਿਸਿਜ਼ ਉਹਨਾਂ ਤੋਂ ਲੈਂਦਾ ਆ ਕੀ ਇਹ ਇਲੀਗਲ ਹੋਏਗਾ? Yes. So again, same thing ਜਿਹੜੀ ਉਹ ਐਡਵਰਟਾਈਜ਼ਮੈਂਟ ਹੈ ਰਾਈਟ ਕਿਸ ਕੋਈ ਵੀ ਵਿਅਕਤੀ ਕਰਦਾ ਕਿ ਫਿਲਹਾਲ that advertisement ਜਿਹੜੀ ਲੋਕਾਂ ਨੇ ਇੰਟਰਨੈਟ ਤੇ ਚੱਕੀ ਆ is more likely than not fake. Right, more likely than not ਇੱਕ meme ਆ ਕਿਸੇ ਤਰੀਕੇ ਦਾ really ਜਿਹੜਾ ਇਸ ਵਕਤ ਚੱਕਿਆ ਜਾ ਰਿਹਾ under racist tones on the internet. So but ਇਹ ਚੀਜ਼ਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ. I think 2019 we convicted somebody in Toronto ਇੱਕ ਇਹੋ ਜਿਹਾ landlord ਜੋ ਇੱਦਾਂ ਦੀ ਪ੍ਰੈਕਟਿਸ 'ਚ ਇੰਗੇਜ ਕਰ ਰਿਹਾ ਸੀਗਾ. ਐਂਡ ਸੋ ਇਹ ਚੀਜ਼ਾਂ ਕਿਸੇ ਰੇਸ ਲਈ ਐਕਸਕਲੂਸਿਵ ਨਹੀਂ ਹੈਗੀਆਂ ਕਿਸੇ ਕਮਿਊਨਿਟੀ ਨੂੰ ਐਕਸਕਲੂਸਿਵ ਨਹੀਂ ਹੈਗੀਆਂ. It's about power imbalance. ਜਿੱਥੇ power imbalance ਹੁੰਦਾ ਆ ਉੱਥੇ ਕੁਛ ਲੋਕ ਉਸ ਚੀਜ਼ ਦਾ ਫਾਇਦਾ ਚੱਕਦੇ ਆ. ਸਾਨੂੰ ਇੱਕ ਲਿਸਨਰ ਦੇ ਵੱਲੋਂ ਮੈਸੇਜ ਆਇਆ ਸੋ ਮੈਸੇਜ ਦੇ ਬਾਰੇ ਜੇ ਤੁਸੀਂ ਕੋਈ ਕਮੈਂਟ ਕਰ ਸਕੋ ਤਾਂ ਉਹਨਾਂ ਨੇ ਪੁੱਛਿਆ ਕਿ ਵਾਟ ਇਫ ਟੈਨੈਂਟ ਔਰ ਸਮਵਨ ਲਿਵਿੰਗ ਇਨ ਦੈਟ who is not a landlord asks for this kind of favor, is it still illegal? I mean, if there is no authority over the other person. ਦੇਖੋ ਜੇ ਕੋਈ ਵਿਅਕਤੀ ਮੰਗ ਰਿਹਾ ਆ ਅਗੇਨ ਆਪਣੇ ਲੈਂਡਲੋਰਡ ਤੋਂ that ਤੁਸੀਂ ਮੇਰਾ ਰੈਂਟ ਘਟਾਓ ਤੇ I will provide you a sexual favor. ਉਹ ਵਿਅਕਤੀ ਅਗੇਨ ਪ੍ਰੋਸਟੀਟਿਊਸ਼ਨ 'ਚ ਇੰਗੇਜ ਕਰ ਰਿਹਾ ਆ. ਜੇ ਉਹ ਵਿਅਕਤੀ ਆਪਣੇ ਕੰਸੈਂਟ ਨਾਲ ਕਰ ਰਿਹਾ ਆ ਦੈਨ ਉਹ ਵਿਅਕਤੀ ਕੁਝ ਗਲਤ ਨਹੀਂ ਕਰ ਰਿਹਾ ਬਟ ਜਿਹੜਾ ਬੰਦਾ ਖਰੀਦ ਰਿਹਾ ਆ ਜਿਹੜਾ ਵਿਅਕਤੀ ਸੈਕਸ ਅਗੇਨ ਖਰੀਦ ਰਿਹਾ ਆ ਉਹ ਵਿਅਕਤੀ ਇੱਕ ਕ੍ਰਾਈਮ ਕਮਿਟ ਕਰ ਰਿਹਾ ਆ. ਓਕੇ ਸਾਡੀ ਕਮਿਊਨਿਟੀ ਦੇ ਵਿੱਚ ਆਮ ਤੌਰ 'ਤੇ ਜਦੋਂ ਅਸੀਂ ਸੈਕਸ਼ੂਅਲ ਅਸੌਲਟ ਦੀ ਜਾਂ ਕੋਈ ਐਵੇਂ ਦੀ ਗੱਲਬਾਤ ਕਰਦੇ ਹਾਂ ਤਾਂ ਇੱਥੋਂ ਦਾ ਲਾਅ ਜਿਹੜਾ ਆ ਸਾਡੇ ਪਿੱਛੇ ਜਿੱਥੋਂ ਅਸੀਂ ਆਏ ਹਾਂ ਉਹਦੇ ਮੁਕਾਬਲੇ ਬਹੁਤ ਡਿਫਰੈਂਟ ਆ. ਸੋ ਅਖੀਰ 'ਚ ਤੁਸੀਂ ਇਸ ਨੂੰ ਛੋਟੇ ਸ਼ਬਦਾਂ ਵਿੱਚ ਗੱਲ ਕੀਤੀ ਜਾਵੇ ਤਾਂ ਕੀ ਕਹਿਣਾ ਚਾਹੋਗੇ ਵਾਈਂਡ ਅਪ ਕਿੱਦਾਂ ਕਰੋਗੇ ਇਹਨੂੰ? Well, the main thing is ਕਿ ਸਾਰੀ ਪਾਰਟੀਜ਼ ਜੋ ਵੀ ਇੱਦਾਂ ਦੇ ਅਡਲਟ ਕੰਡਕਟ 'ਚ ਸੈਕਸ਼ੂਅਲ ਕੰਡਕਟ 'ਚ ਇੰਗੇਜ ਕਰਦਾ ਆ consent is the most important thing to be aware of, especially in this country. Consent ongoing ਹੋਣਾ ਚਾਹੀਦਾ ਆ communicated ਹੋਣਾ ਚਾਹੀਦਾ ਆ and that is the basis of all of it's the crux of everything here. So ਜੇ ਤਾਂ ਕੰਸੈਂਟ ਨਹੀਂ ਹੈਗਾ ਜਿੱਥੇ ਪਾਵਰ ਇੰਬੈਲੈਂਸ ਹੈਗਾ ਆ ਐਂਡ ਇਟਸ ਨਾਟ ਕਿ ਜਿਹੜਾ ਜਿਸ ਵਿਅਕਤੀ ਕੋਲ ਜ਼ਿਆਦਾ ਪਾਵਰ ਹੁੰਦਾ ਉਹ ਹਮੇਸ਼ਾ ਗਲਤ ਹੁੰਦਾ ਆ ਦੈਟਸ ਨਾਟ ਦ ਕੇਸ. ਇੱਦਾਂ ਵੀ ਹੋ ਸਕਦਾ ਆ ਕਿ ਤੁਸੀਂ ਹਾਇਰ ਪੋਜੀਸ਼ਨ 'ਚ ਆਪਣੇ ਆਫਿਸ 'ਚ ਹੋ ਐਂਡ ਯੂ ਡਿਵੈਲਪ ਅ ਰੋਮਾਂਟਿਕ ਰਿਲੇਸ਼ਨਸ਼ਿਪ ਵਿਦ ਸਮਬਡੀ ਐਟ ਅ ਲੋਅਰ ਪੋਜੀਸ਼ਨ ਰਾਈਟ ਬਟ ਉਸ ਚੀਜ਼ 'ਚ ਯੂ ਸ਼ੁਡ always be careful and make sure ਕਿ you always have some evidence of their consent. Right? Because you never want to be in a situation, especially power imbalance ਜਿੱਥੇ ਹੁੰਦਾ ਆ ਕਿ ਕੋਈ ਤੁਹਾਡਾ ਫਾਇਦਾ ਚੱਕ ਲਵੇ ਜਾਂ ਕੋਈ ਤੁਹਾਨੂੰ ਕਹਿ ਦੇ ਕਿ ਜਾਂ ਤੁਹਾਡੇ ਤੇ ਕੰਪਲੇਂਟ ਕਰ ਦੇਵੇ ਕਿ ਦੇਖੋ ਮੈਂ ਤਾਂ ਲੋਅਰ ਪੋਜੀਸ਼ਨ 'ਚ ਸੀਗਾ ਸਾਡਾ ਸਟੇਟਸ ਘੱਟ ਸੀਗਾ ਇਸ ਵਿਅਕਤੀ ਦਾ ਜਿਨ੍ਹਾਂ ਦਾ ਵੱਧ ਸਟੇਟਸ ਸੀਗਾ ਜਾਂ ਜਿਨ੍ਹਾਂ ਕੋਲ ਜ਼ਿਆਦਾ ਪਾਵਰ ਸੀਗਾ ਇਹਨਾਂ ਨੇ ਸਾਡਾ ਫਾਇਦਾ ਚੁੱਕਿਆ. So you never want to be in that position either. So it's a careful line to walk ਦੋਨੋਂ ਪਾਰਟੀਜ਼ ਲਈ ਜੇ ਕੋਈ ਵੀ ਲੋਅਰ ਪੋਜੀਸ਼ਨ 'ਚ ਹਾਇਰ ਪੋਜੀਸ਼ਨ 'ਚ but the main thing is consent. ਜੀ
ਬਹੁਤ ਬਹੁਤ ਸ਼ੁਕਰੀਆ ਤੇਜਵੀਰ ਜੀ। ਅੱਜ ਕੁਝ ਅਜਿਹੇ ਵਿਸ਼ੇ ਉੱਤੇ ਅਸੀਂ ਗੱਲਬਾਤ ਕੀਤੀ ਹੈ ਜੋ ਸਾਡੀ ਕਮਿਊਨਿਟੀ ਵਿੱਚ ਆਮ ਤੌਰ 'ਤੇ ਜ਼ਿਆਦਾ ਨਹੀਂ ਹੁੰਦੀ ਹੈਗੀ, ਪਰ ਤੁਸੀਂ ਖੁੱਲ੍ਹ ਕੇ ਗੱਲ ਕੀਤੀ ਹੈ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਜਾਣਕਾਰੀ ਸਾਂਝੀ ਕੀਤੀ। Thank you so much for having me, Taranjeet.